वाहिगुरु जी का खालसा वाहिगुरु जी की फतेह। मैं थोड़ा अपना प्रभु सिमरनजीत सिंह जिमें अगे भी थोड़े वास्ते वीडियो लैके आने भी एक बहुत वधिया वीडियो थोड़े वास्ते लैके आए हैं। बेनती यह आ भी जिन्होंने हजे तक मेरे चैनल में सबसक्राइब नहीं किया तो चैनल में सबसक्राइब करो तो बैल आइकन जरूर दबाओ जी। चलो आओ आप हम वीडियो स्टार्ट करते हैं। तुसी जानते हो भी शहीदी दिहाड़े चल रहे हैं वड्डे साहबजादियां दे अते छोटे साहबजादियां दे। ये वो दिन ने जदों गुरु गोबिंद सिंह जी आनंदपुर साहब तो सरसा के कंढे होंदे हुए श्री चमकौर साहब की धरती पर पहुँचे सके। तुसी इतिहास सारे ने सुनिया या पढ़िया या इतिहास उही आ भी महाराज इत्थे आए ने चमकौर साहब तो 10 लाख का घेरा पिया आ 40 सिंह सगे साहबजादे शहीद होए ने दो बहुत सिंह शहीद होए ने ते गुरु साहब चमकौर साहब तो माछीवाड़ा साहब नंगे पैरों ना गए ने। अज 21 दसंबर है 21 दसंबर 2020 का दिन अज वो दिन जो इतने जंग शुरू हो चुकी सी। कई इतिहासकारा ने 22 दसंबर लिखा कई ने 21 लिखा जा आप मतलब आप गल समझनी है। असी अज चमकौर साहब की धरती पर हाँ। तुसी जानते हो कि एक गढ़ी में गुरु साहब और साहबजादे सिंह इकट्ठे हुए थे। और गढ़ी के बाहर 10 लाख का घेरा पिया गढ़ी के बाहर 10 लाख फौज का घेरा पिया। इतिहास तुसी जानते हो तुसी चार साहबजादे फिल्म देखी आ भी पहला तीरना वार करते रहे फिर गुरु साहब इतों पांच सिंघां दा जत्था बना के भेजते रहे। ठीक है जी हुण तुसी माड़ा जिहा अपने दिमाग दे विच उह सीन क्रिएट करो उह सोचो भी कहे जा सीन होगा की होया होना आ। कहिंदे ने भी चमकौर साहब जरूर जाना चाहिए आ क्योंकि चमकौर साहब सिख कौम की करीम सुती हुई आ। चमकौर साहब सिख कौम की करीम सुती आ जां हैगी आ इहदा मतलब की है जिवें आपां दुध हुंदा दुध की जिहड़ा मेन चीज आ उहनूं करीम कहिंदे ने हैना। सिख कौम के जिहड़े मेन योधे साहबजादा बाबा अजीत सिंह जी साहबजादा बाबा जुझार सिंह जी साहबजादे शहीद होए ने प्यारे शहीद होए ने सिंह शहीद होए ने वो करीम करीम मतलब जिहड़े बेस्ट सिंह सारे वधिया ने कहने का भाव जिहड़े 10 जिहड़े 10.25 लाख ना लड़े ने जिहड़े 10 लाख ना लड़े ने वो सिंह किन्ने वधिया होणगे वो चमकौर साहब ने। ठीक है जी ते गल ये आ भी वो गढ़ी के बच्चों जत्थे निकलते रहे। ठीक है गढ़ी में गुरु गोबिंद सिंह जी तो गढ़ी के बाहर निकलते रहे सारे सिंह जंग लड़ने वास्ते ते आह आ गढ़ी साहब आ गुरद्वारा गढ़ी साहब आ माड़ा जहा ये तुसी ना सोच ये दिमाग दे विच अपने मन दे विच सोचो भी अज इत्थे जंग स्टार्ट होगी अपने मन दे विच इह चीज़ सोचो अज जंग स्टार्ट होगी आ गढ़ी आ ये ना सोचो भी ये पत्थर लग्या होया आ दिखा दे माड़ा जहा ये ना सोचो भी ये पत्थर लग्या होया आ ये सोचो भी ये गढ़ी आ उही इहदे अंदर गुरु गोबिंद सिंह जी साहबजादे सिंह अज भी बैठे ने। ठीक है ये माड़ा सोचो इवें जाओ इतने आओ चमकौर साहब ये गढ़ी साहब ही है असं गढ़ी साहब ही खड़े हाँ ये गढ़ी साहब का गुरद्वारा साहब आ। ठीक है जी इतों ये जगह तो ही सिंह निकलते रहे ने जंग लड़न दे वास्ते जंग लड़न वास्ते। ठीक है साहबजादे ये अंदर गुरु साहब गढ़ी साहब के अंदर। ठीक है जी मतलब इतिहास तो हमें पता ही आडे को अच माइक नहीं है तो ये थोड़ा शायद डिस्टरबेंस होंगी हो भी चलो थोड़ा पता भी समागम चल रहे हैं असी सैड पर खड़े हाँ उधर संगत बहुत आ हूँ एक चल एक गल माड़े जहाँ ध्यान न सोचो भी 10 लाख का घेरा पिया 10 लाख का तुम तरह तरह दैलियां देखिया होनिया ने
ਤਰ੍ਹਾਂ ਤਰ੍ਹਾਂ ਦੇ ਟੂਰਨਾਮੈਂਟ ਦੇਖੇ ਹੋਣੇ ਆ, ਤਰ੍ਹਾਂ ਤਰ੍ਹਾਂ ਦੇ ਵੱਡੇ ਵੱਡੇ ਇਕੱਠ ਦੇਖੇ ਹੋਣੇ ਨੇ, ਕਰਾਊਡ ਦੇਖੇ ਹੋਣੇ ਨੇ ਜਿੱਥੇ ਲੱਖਾਂ ਦੇ ਹਿਸਾਬ ਨਾਲ ਇਕੱਠ ਹੁੰਦੇ ਨੇ। ਮਾੜਾ ਸੋਚੋ ਵੀ 10 ਲੱਖ ਦਾ ਘੇਰਾ ਪਿਆ ਹੋਊਗਾ, ਵਿਚਾਲੇ ਗੜੀ ਆ, 10 ਲੱਖ ਦਾ ਘੇਰਾ ਪਿਆ ਆ, ਕਿਵੇਂ ਹੋਊਗਾ 10 ਲੱਖ ਦਾ ਘੇਰਾ। ਤਰ੍ਹਾਂ ਤਰ੍ਹਾਂ ਦੇ ਉਦਾਹਰਨਾਂ ਮਿਲ ਸਕਦੀਆਂ ਨੇ, ਜਿਵੇਂ ਇੱਕਦਮ ਇਹ ਮੱਖੀਆਂ ਦਾ ਝੁੰਡ ਆ ਜਾਂਦਾ ਹੁੰਦਾ ਆ ਕੁਛ ਇਵੇਂ, ਠੀਕ ਆ। ਹੁਣ ਇਹ ਤਾਂ ਹੈਗੀ ਆ ਗੜੀ, ਇਹ ਗੜੀ ਸਾਹਿਬ ਆ ਉਹੀ ਸਿੱਖ ਕੌਮ ਦੀ ਕਰੀਮ ਇਹਦੇ ਅੰਦਰ ਆ, ਸਿੱਖ ਕੌਮ ਦੀ ਕਰੀਮ ਗੜੀ ਸਾਹਿਬ ਦੇ ਅੰਦਰ ਆ। ਬੇਨਤੀ ਪਹਿਲਾਂ ਤਾਂ ਇਹ ਹੈ ਵੀ ਇੱਥੇ ਜ਼ਰੂਰ ਆਇਆ ਕਰੋ। ਇਹ ਜਗ੍ਹਾ ਉਹ ਆ ਜਦੋਂ 10 ਲੱਖ ਦਾ ਘੇਰਾ ਵੀ ਪਿਆ ਹੋਇਆ ਸੀਗਾ ਤਾਂ ਵੀ ਅੰਦਰ ਨਿਤਨੇਮ ਹੋਇਆ, ਤਾਂ ਵੀ ਅੰਦਰ ਸਿੰਘਾਂ ਨੇ ਗੁਰੂ ਸਾਹਿਬ ਨੇ ਨਿਤਨੇਮ ਕੀਤਾ। ਇਹ ਜਗ੍ਹਾ ਉਹ ਆ ਜਿਹਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦੇ ਪੈਰ ਵੀ ਚੁੰਮੇ ਨੇ, ਆਪਣੇ ਸਿੱਖਾਂ ਦੇ ਪੈਰ ਵੀ ਚੁੰਮੇ ਨੇ। ਰਾਤ ਨੂੰ ਜਦੋਂ ਸਾਰੇ ਸਿੰਘ ਸੁੱਤੇ ਹੋਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਮੈਂ ਸਿੱਖਾਂ ਦੀ ਸੇਵਾ ਕਰਨਾ ਚਾਹੁੰਦਾ, ਵੀ ਇਹ ਸਿੱਖ ਹਮੇਸ਼ਾ ਮੇਰੇ ਨਾਲ ਰਹੇ ਨੇ ਅਤੇ ਕੱਲ੍ਹ ਨੂੰ ਇਹਨਾਂ ਨੇ ਸ਼ਹੀਦ ਹੋਣਾ ਆ। ਅਤੇ ਗੁਰੂ ਸਾਹਿਬ ਨੇ ਸਿੱਖਾਂ ਦੇ ਉਹ ਸਿੰਘਾਂ ਦੇ ਪੈਰ ਚੁੰਮੇ ਇਹ ਗੜੀ ਦੇ ਅੰਦਰ, ਠੀਕ ਹੈ ਜੀ। ਮਤਲਬ ਸਾਰੇ ਗੁਰਦੁਆਰਾ ਸਾਹਿਬ ਸਤਿਕਾਰਯੋਗ ਨੇ, ਇਹ ਉਹ ਚੀਜ਼ ਆ ਜਿਹਦੇ ਅੰਦਰ ਸਿੱਖ ਕੌਮ ਦੀ ਕਰੀਮ ਸੁੱਤੀ ਹੋਈ ਆ। ਅਤੇ ਮੈਂ ਤੁਹਾਨੂੰ ਹੁਣ ਉਹ ਚੀਜ਼ ਦਿਖਾਉਣੀ ਆ, ਤੁਸੀਂ ਅੰਦਾਜ਼ਾ ਲਾਓ ਵੀ 10 ਲੱਖ ਦਾ ਘੇਰਾ ਪਿਆ ਉਹ ਕਿਵੇਂ ਲੱਗਦਾ ਹੋਊਗਾ। ਆ ਜਾਓ, ਠੀਕ ਆ। ਦੁਬਾਰਾ ਦੱਸ ਦਿੰਦੇ ਹਾਂ ਵੀ ਅਸੀਂ ਅੱਜ ਗੜੀ ਸਾਹਿਬ ਪਹੁੰਚੇ ਹਾਂ, ਤੁਸੀਂ ਇਤਿਹਾਸ ਜਾਣਦੇ ਹੋ, ਇਹ ਉਹੀ ਗੜੀ ਸਾਹਿਬ ਆ ਜਿਹਦੇ ਵਿੱਚ 40 ਸਿੰਘ ਅਤੇ ਗੁਰੂ ਸਾਹਿਬ ਸੀਗੇ ਅਤੇ ਇੱਥੋਂ ਹੀ ਜੰਗ ਲੜਨ ਦੇ ਵਾਸਤੇ ਥੱਲੇ ਉਤਰਦੇ ਰਹੇ ਨੇ ਜਿੱਥੇ 10 ਲੱਖ ਦਾ ਘੇਰਾ ਪਿਆ ਸੀਗਾ। ਮਾੜਾ ਜਿਹਾ ਫੀਲ ਕਰਕੇ ਦੇਖੋ, ਸੋਚੋ, ਅੱਜ ਵੀ ਗੁਰੂ ਸਾਹਿਬ ਇੱਥੇ ਬੈਠੇ ਨੇ, ਠੀਕ ਆ। ਇਹ ਗੜੀ ਸਾਹਿਬ, ਇਹ ਉਸੀ ਗੜੀ ਸਾਹਿਬ ਅਸੀਂ ਸਾਈਡ 'ਤੇ ਖੜ੍ਹੇ ਹਾਂ, ਗੁਰਦੁਆਰਾ ਗੜੀ ਸਾਹਿਬ ਆ, ਅਤੇ ਮਹਾਰਾਜ ਨੇ ਸਿੰਘਾਂ ਨੇ ਇੱਥੇ ਵੀ ਨਿਤਨੇਮ ਕੀਤਾ ਆ। ਆਓ, ਤੁਹਾਨੂੰ ਮਤਲਬ ਨਾ ਇਤਿਹਾਸ ਤਾਂ ਤੁਹਾਨੂੰ ਪਤਾ ਹੀ ਆ, ਵੈਸੇ ਮਾੜਾ ਫੀਲ ਕਰਾਉਣਾ ਆ ਵੀ 10 ਲੱਖ ਇੱਥੋਂ ਕਿਵੇਂ ਨਿਕਲਦੀਆਂ ਹੋਣੀਆਂ ਨੇ ਫੌਜਾਂ, ਕਿਵੇਂ ਸਾਹਿਬਜ਼ਾਦੇ ਨਿਕਲੇ ਹੋਣੇ ਆ ਇੱਥੋਂ। ਇਹੀ ਜਗ੍ਹਾ 'ਤੇ ਸਾਹਿਬ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਨੇ, ਥੱਲੇ ਗੁਰਦੁਆਰਾ ਕਤਲਗੜ੍ਹ ਸਾਹਿਬ ਬਣਿਆ ਹੋਇਆ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਨੇ। ਅਤੇ ਤੁਹਾਨੂੰ ਹੁਣ ਅਸੀਂ ਥੋੜ੍ਹੇ ਜਿਹਾ ਦੇਖੋ, ਥੱਲੇ ਖੇਤ ਨੇ, ਥੱਲੇ ਘਰ ਬਣੇ ਹੋਏ ਨੇ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਬੇਨਤੀ ਹੈ ਵੀ ਜਿਹਨੇ ਵੀਡੀਓ ਨਹੀਂ ਲਾਈਕ ਕੀਤੀ ਲਾਈਕ ਕਰ ਦਿਓ, ਜੇ ਠੀਕ ਲੱਗਿਆ ਸਬਸਕ੍ਰਾਈਬ ਕਰ ਦਿਓ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਅਤੇ ਤੁਹਾਨੂੰ ਡਿਸਟਰਬੈਂਸ ਹੋਊਗੀ, ਬਸ ਮੇਰੀ ਆਵਾਜ਼ ਮਾੜੀ ਸਮਝੋ, ਆ ਜਾਓ। ਗੱਲ ਚਮਕੌਰ ਤੋਂ ਇੱਕ ਸੰਤ ਸਪਾਹੀ ਇਹ ਗੁਰਦੁਆਰਾ ਗੜੀ ਸਾਹਿਬ ਆ, ਠੀਕ ਹੈ ਜੀ, ਠੀਕ ਆ। ਇੱਧਰ ਆ ਜਾ, ਹੁਣ ਆ ਜਾ, ਇਹ ਗੁਰਦੁਆਰਾ ਗੜੀ ਸਾਹਿਬ ਆ, ਸਾਹਮਣੇ ਕੈਮਰਾ ਮਾਰ। 10 ਲੱਖ ਦਾ ਘੇਰਾ ਪਿਆ ਸੀ, 10 ਲੱਖ ਦਾ, ਤੇ ਤੁਸੀਂ ਇਹ ਅੰਦਾਜ਼ਾ ਲਾਓ ਵੀ ਜਿੱਥੇ ਠੀਕ ਆ 10 ਲੱਖ ਦਾ ਘੇਰਾ ਪਿਆ ਸੀ ਇੱਥੇ 10 ਲੱਖ ਦਾ 1704 ਦੇ ਵਿੱਚ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਸਾਹਮਣੇ ਖੇਤ ਨੇ ਸਾਰਾ ਭਰਿਆ ਹੋਇਆ ਸੀਗਾ ਸਾਰਾ। ਤੇ ਇੱਥੋਂ ਗੜੀ ਸਾਹਿਬ ਤੋਂ ਇੱਥੋਂ ਹੀ ਥੱਲੇ ਨੂੰ ਮਤਲਬ ਸਾਹਿਬਜ਼ਾਦੇ ਘੋੜਿਆਂ ਦੇ ਨਾਲ, ਸਿੰਘ ਘੋੜਿਆਂ ਨਾਲ ਨਿਕਲਦੇ ਹੁੰਦੇ ਸੀ ਇਹ ਥੱਲੇ। ਮਾੜਾ ਫੀਲ ਕਰਕੇ ਦੇਖੋ ਵੀ ਜਿੰਨੀ ਤੁਹਾਡੀ ਨਿਗਾਹ ਜਾਂਦੀ ਹੈ, ਜਿੰਨੀ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਨਾ, ਉਹ ਸਾਰਾ ਭਰਿਆ ਹੋਇਆ ਸੀਗਾ ਕਿਹਦੇ ਨਾਲ, ਜਿਹੜੀ 10 ਲੱਖ ਦੀ ਫੌਜ ਇੱਥੇ ਆਈ ਹੋਈ ਸੀਗੀ, ਠੀਕ ਆ ਜੀ। ਆਹ ਗੜੀ ਸਾਹਿਬ ਆ, ਦਿਖਾ ਦੇ, ਠੀਕ ਆ, ਆਹ ਗੁਰਦੁਆਰਾ ਗੜੀ ਸਾਹਿਬ ਆ। ਹਾਂ, ਉਹ ਸਾਹਮਣੇ, ਉਹ ਮਤਲਬ ਉਹ ਸਾਹਮਣੇ ਦੇਖੋ, ਹਾਂ ਦਿਖਾਈ ਚੱਲ, ਆਹ ਦਿਖਾ ਸਾਹਮਣੇ ਖੇਤ ਵਗੈਰਾ, ਆਹ ਜਿੰਨਾ ਤੁਸੀਂ ਦੇਖ ਸਕਦੇ ਹੋ ਇਹ ਅੰਦਾਜ਼ਾ ਲਾਓ। ਆਹ ਘਰ ਵਗੈਰਾ ਤਾਂ ਹੁਣ ਬਣੇ ਨੇ, ਘਰ ਵਗੈਰਾ ਹੁਣ ਬਣੇ ਨੇ, ਆਹ ਸਾਰਾ ਜਿੰਨਾ ਇੱਧਰ ਵੀ, ਠੀਕ ਆ, ਇੱਧਰ ਤਾਂ ਹੁਣ ਗੁਰਦੁਆਰਾ ਸਾਹਿਬ ਬਣ ਗਿਆ, ਆਹ ਸਾਰਾ ਮਤਲਬ ਤੁਸੀਂ ਇਹ ਅੰਦਾਜ਼ਾ ਲਾਓ ਵੀ 10 ਲੱਖ ਜੇ ਆਇਆ ਹੋਵੇ, ਜੇ 10 ਲੱਖ ਬੰਦਾ ਆਇਆ ਹੋਵੇ ਕਿਵੇਂ ਲੱਗਦਾ ਹੋਣਾ ਆ, ਠੀਕ ਆ। ਹੁਣ ਆਪਾਂ ਵੀਡੀਓ ਨੂੰ ਐਂਡ ਕਰੀਏ, ਵੀ ਬੇਨਤੀ ਇਹੀ ਆ ਭੈਣੋ ਭਰਾਵੋ ਵੀ ਆਪਣੇ ਗੁਰੂ ਸਾਹਿਬ ਸਾਹਿਬਜ਼ਾਦੇ ਦੇਖੋ, 10 ਲੱਖ ਨਾਲ ਲੜੇ ਨੇ 40 ਸਿੰਘ, ਇੱਕ ਸਿੰਘ ਲੜਿਆ 1.25 ਲੱਖ ਦੇ ਨਾਲ, ਆਪਾਂ ਉਹਨਾਂ ਦੇ ਆ, ਇਸ ਕਰਕੇ ਛੱਡੋ ਦਾੜੀਆਂ ਕਟਾਉਣੀਆਂ ਯਾਰ, ਛੱਡੋ ਕੇਸ ਕਟਾਉਣੇ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।